ਕਮਲ ਫੁੱਟਬਾਲਰ ਸੀ ਕਿ ਉਸੇ ਸਪੋਰਟਸਮੈਨ ਬਣਨ ਦੇ ਕਰਕੇ ਉਹਨੂੰ ਨੌਕਰੀ ਮਿਲਦੀ ਹੈ। ਪਰ ਨੌਕਰੀ ਛੱਡਣ ਦਾ ਜਿਹੜਾ ਫੈਸਲਾ ਹੁੰਦਾ ਹੈ, ਖਾਸ ਕਰਕੇ ਸਾਡੇ ਪੰਜਾਬ ਦੇ ਕਲਚਰ ਦੇ ਵਿੱਚ ਨੌਕਰੀ ਕਲਚਰ ਜ਼ਿਆਦਾ ਹੈ। ਬੇਸ਼ੱਕ ਅੱਜ ਬਹੁਤ ਸਾਰੇ ਮੁੰਡੇ ਕੁੜੀਆਂ ਇਹ ਸੋਚ ਕੇ ਪੜ੍ਹਾਈ ਕਰ ਰਹੇ ਨੇ ਕਿ ਬਿਜ਼ਨਸ ਕਰਨਾ ਯਾਰ, ਆਪਦਾ ਕੰਮ ਕਰਨਾ ਯਾਰ। ਅੱਜ ਉਹ ਟ੍ਰੈਂਡ ਚੱਲ ਪਿਆ। ਜਦੋਂ ਮੈਂ ਨੌਕਰੀ ਛੱਡੀ, ਮੈਂ ਪਹਿਲਾ ਸ਼ਖਸ ਹੋਣਾ ਮੈਨੂੰ ਲੱਗਦਾ ਕਿ 10,000 ਰੁਪਏ ਪੱਲਿਓਂ ਦੇ ਕੇ ਨੌਕਰੀ ਛੱਡੀ ਗਈ। ਕਈ ਕਾਰਨ ਸੀਗੇ, ਮੈਂ ਸਾਰਾ ਸਿਸਟਮ ਨੂੰ ਵੀ ਗਲਤ ਨਹੀਂ ਠਹਿਰਾ ਸਕਦਾ, ਉਹਦੇ ਵਿੱਚ ਮੇਰੀਆਂ ਵੀ ਕੁਝ ਗਲਤੀਆਂ ਸਨ। ਕਿਉਂਕਿ ਜਦੋਂ ਯੰਗ ਉਮਰ 'ਚ ਤੁਸੀਂ ਹੁੰਦੇ ਆ, ਤੁਸੀਂ ਇੱਕ ਬੇਲਗਾਮ ਘੋੜੇ ਹੁੰਦੇ